ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ YouTube ਚੈਨਲ ਤੇ। ਅੱਜ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਐਕਸਲ ਤੇ। ਜੇ ਵੀਡੀਓ ਪਸੰਦ ਆਈ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਜੇਕਰ ਤੁਸੀਂ ਮੇਰੇ ਪਹਿਲੇ ਚੈਨਲ ਤੇ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਟੈਕਸਟ ਜੁਆਇਨ ਫੰਕਸ਼ਨ ਦੀ। ਤੁਹਾਡੇ ਸਾਹਮਣੇ ਕੁਝ ਡਾਟਾ ਦਿੱਤਾ ਹੈ, ਨੇਮਸ, ਸਟੇਟ, ਸਿਟੀ, ਪਿੰਨ ਕੋਡ, ਮੋਬਾਈਲ ਨੰਬਰ, ਅਦਰ ਵੀ ਹੋਰ ਵੀ ਕੁਝ ਦਿੱਤਾ ਹੋ ਸਕਦਾ ਐਡਰੈਸ ਦੇ ਵਿੱਚ। ਤੇ ਤੁਸੀਂ ਇਹਨੂੰ ਕਿਵੇਂ ਜੁਆਇਨ ਇੱਕ ਕੰਪਲੀਟ ਐਡਰੈਸ ਲਿਖ ਸਕਦੇ ਹੋ ਜਾਂ ਕੰਪਲੀਟ ਇੱਕ ਸ਼ੈੱਲ ਵਿੱਚ ਕਿਵੇਂ ਲਿਖ ਸਕਦੇ ਹੋ। ਤੇ ਉਸ ਦੇ ਲਈ ਆਪਾਂ ਟੈਕਸਟ ਜੁਆਇਨ ਫੰਕਸ਼ਨ ਦੀ ਵਰਤੋਂ ਕਰਾਂਗੇ। ਅੱਜ ਕਨਕੈਟੀਨੇਟ ਵੀ ਫੰਕਸ਼ਨ ਵਰਤਿਆ ਜਾਂਦਾ ਹੈ ਤੇ ਐਂਡ ਫੰਕਸ਼ਨ ਵੀ, ਪਰੰਤੂ ਇਹ ਸਿੰਪਲ ਫੰਕਸ਼ਨ ਆ। ਚਲੋ ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਪਾਂ ਟੈਕਸਟ ਜੁਆਇਨ ਫਾਰਮੂਲਾ ਲਾਉਣੇ ਆ। ਆਪਾਂ ਇਕੁਅਲ ਟੂ ਪ੍ਰੈਸ ਕਰਨਾ, ਉਸ ਤੋਂ ਬਾਅਦ ਤੁਸੀਂ ਕਰਨਾ ਟੈਕਸਟ ਜੁਆਇਨ ਫੰਕਸ਼ਨ। ਉਸ ਤੋਂ ਬਾਅਦ ਨੇਟਰ ਦੇ ਵਿੱਚ ਤੁਸੀਂ ਲਿਖਣਾ ਡਬਲ ਕੋਟ ਦੇ ਵਿੱਚ ਆਪਾਂ ਦੋ ਸੈੱਲ ਨੂੰ ਜੁਆਇਨ ਕਰਨਾ, ਉਹਨਾਂ ਵਿੱਚ ਆਪਾਂ ਸਪੇਸ ਪਾਉਣਾ ਜਾਂ ਕੌਮਾ ਪਾਉਣਾ ਜਾਂ ਕੁਛ ਵੀ ਪਾਉਣਾ, ਤੇ ਉਹ ਤੁਸੀਂ ਲਿਖਣਾ। ਠੀਕ ਹੈ, ਆਪਾਂ ਸਪੇਸ ਕੌਮਾ ਪਾ ਦਿੰਦੇ ਹਾਂ ਦੋਨੋਂ ਵਿੱਚ। ਠੀਕ ਹੈ, ਫਿਰ ਆਪਾਂ ਬੰਦ ਕਰਨਾ ਪਊਗਾ ਇਨਵਰਟਡ ਕੌਮਾ। ਉਸ ਤੋਂ ਬਾਅਦ ਤੁਸੀਂ ਫਿਰ ਕੌਮਾ ਪਾਉਣਾ। ਉਸ ਤੋਂ ਬਾਅਦ ਤੁਸੀਂ ਇਗਨੋਰ ਐਮਟੀ ਵਿੱਚ ਲਿਖਣਾ ਤੁਸੀਂ ਟਰੂ, ਵੀ ਕੋਈ ਵੀ ਸੈੱਲ ਐਮਟੀ ਆ ਤੇ ਉੱਥੇ ਤੁਹਾਡਾ ਡਬਲ ਕੌਮਾ ਨਹੀਂ ਹੋਣਾ ਚਾਹੀਦਾ, ਲੱਗਣਾ ਚਾਹੀਦਾ। ਠੀਕ ਹੈ, ਉਸ ਤੋਂ ਬਾਅਦ ਫਿਰ ਕੌਮਾ ਪਾਵਾਂਗੇ ਆਪਾਂ। ਉਸ ਤੋਂ ਬਾਅਦ ਟੈਕਸਟ ਨੂੰ ਕਰਾਂਗੇ ਜੁਆਇਨ ਸਾਰੇ ਨੂੰ। ਪਹਿਲੇ ਨੇਮ ਵਾਲੇ ਨੂੰ ਕਰਾਂਗੇ ਸਿਲੈਕਟ ਸਾਰੇ ਨੂੰ। ਉਸ ਤੋਂ ਬਾਅਦ ਤੁਸੀਂ ਮਾਰ ਦੇਣਾ ਐਂਟਰ। ਤੁਹਾਡਾ ਨੇਮ ਲਿਖਿਆ ਆ ਗਿਆ, ਨੇਮ 1 PB XX ਕੌਮਾ ਵਿੱਚ ਆ ਗਿਆ ਪੈ ਕੇ। ਆਪਾਂ ਕੌਮੇ ਦੀ ਜਗ੍ਹਾ ਆਪਾਂ ਸਪੇਸ ਕਰ ਦਿੰਦੇ ਹਾਂ। ਠੀਕ ਹੈ ਜੀ, ਠੀਕ ਹੈ, ਕੌਮਾ ਕੱਟ ਕੇ ਆਪਾਂ ਸਪੇਸ ਕਰ ਦਿੰਦੇ ਹਾਂ। ਕੌਮਾ ਕੱਟਿਆ ਗਿਆ, ਹੁਣ ਸਪੇਸ ਆ ਗਿਆ। ਇਸੇ ਤਰ੍ਹਾਂ ਆਪਾਂ ਜੇਕਰ ਤੁਸੀਂ ਇਹ ਸੈੱਲ ਨੂੰ ਆਪਾਂ ਡਿਲੀਟ ਕਰ ਦਿੰਦੇ, ਇਸ ਦੇ ਵਿੱਚ ਸਿਟੀ ਆਪਾਂ ਨੂੰ ਕੋਈ ਮੈਂਸ਼ਨ ਨਹੀਂ ਦਿੱਤੀ ਹੋਈ ਹੈ। ਉਸ ਤੋਂ ਬਾਅਦ ਐਂਟਰ ਮਾਰਦੇ, ਕੋਈ ਇੱਥੇ ਡਬਲ ਸਪੇਸ ਨਹੀਂ ਆਇਆ। ਠੀਕ ਹੈ, ਤੇ ਜੇਕਰ ਆਪਾਂ ਇੱਥੇ ਟਰੂ ਦੀ ਜਗ੍ਹਾ ਫਾਲਸ ਕੀਤਾ ਹੁੰਦਾ ਫਿਰ ਇੱਥੇ ਤੁਹਾਨੂੰ ਡਬਲ ਸਪੇਸ ਸ਼ੋ ਕਰਨਾ ਸੀ। ਆਪਾਂ ਫਾਲਸ ਪਾ ਦਿੰਦੇ। ਤੇ ਉਸ ਤੋਂ ਬਾਅਦ ਮਾਰ ਦਿੰਦੇ ਐਂਟਰ। ਇਹ ਕੀ ਹੋ ਗਿਆ? ਉਸ ਤੋਂ ਬਾਅਦ ਪਾ ਦਿੰਦੇ ਕੌਮਾ। ਫਾਲਸ ਪਾਉਣ ਤੋਂ ਬਾਅਦ ਤੁਹਾਡੇ ਸਾਹਮਣੇ ਡਬਲ ਸਪੇਸ PB ਤੋਂ ਬਾਅਦ ਡਬਲ ਸਪੇਸ ਆ ਗਿਆ। ਇਸ ਕਰਕੇ ਆਪਾਂ ਟਰੂ ਪਾਇਆ ਹੈ। ਹੁਣ ਆਪਾਂ ਟਰੂ ਪਾਵਾਂਗੇ, ਇੱਥੇ ਟਰੂ ਹੀ ਰਹਿਣ ਦਾਂਗੇ। ਇਸੇ ਕਰਕੇ ਆਪਾਂ ਟਰੂ ਫੰਕਸ਼ਨ ਟਰੂ ਦੀ ਵਰਤੋਂ ਕੀਤੀ ਹੈ। ਠੀਕ ਹੈ ਜੀ, ਟਰੂ। ਤੇ ਸੇਮ ਹੀ ਆਪਾਂ ਹੁਣ ਫਾਰਮੂਲਾ ਆਪਾਂ ਡਰੈਗ ਕਰਾਂਗੇ ਥੱਲੇ, ਜਿੱਥੋਂ ਤੱਕ ਆਪਣਾ ਸੇਮ ਰਿਟਨ ਵਿੱਚ ਆ ਗਿਆ। ਹੁਣ ਆਪਾਂ ਕੁਛ ਵੀ ਇੱਥੇ ਨਾਮ ਫਿਰ ਆਪਾਂ ਪਾ ਦਿੰਦੇ ਕੁਛ ਵੀ ਆਟੋਮੈਟਿਕ। ਠੀਕ ਹੈ ਜੀ, ਇਸ ਤੋਂ ਬਾਅਦ ਮਾਰ ਦੇਣਾ ਐਂਟਰ। ਤੁਹਾਡੇ ਸਾਹਮਣੇ ਲਿਖਿਆ ਗਿਆ। ਜੇ ਵੀਡੀਓ ਪਸੰਦ ਆਈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ।